शिवसेना उद्धव बालासाहेब ठाकरे दे मुख बुलारे चंद्रकांत चड्डा वल्लों नैंसी गरेवाल जो कि अक्सर सोशल मीडिया ते वख-वख मुद्दे बोलदी नजर आंदी है उस उपर अते मास्टर सलीम दे उपर एक FIR दर्ज करवाई है। उसने दस्या कि नैंसी गरेवाल जिसनू मैं जानदा भी नहीं वह मेरे खिलाफ टिप्पणी कर रही है, मैं उसके खिलाफ FIR दर्ज करवाई है। असीं तुहानू नैंसी गरेवाल दी वीडियो दिखाउने आ अते चंद्रकांत चड्डा ने उसके उपर की कुछ किया, आओ सुनदे हां। अपने गॉड सो गल करांगे अज आपां पंजाब दे मशहूर गायक सूफी सिंगर मास्टर सलीम दी। सो वैसे मैं बहुत बड़ी फैन है मास्टर सलीम दी। उहदा रीजन है कि वह बंदे विच जिहड़ा गायकी दी क्वालिटी है और जो टैलेंट है साडी उन्नी औकात नहीं है भी असीं उस बंदे दे शख्स दे सामने खड़ के असीं दो अल्फाज भी गा पाईए। सो इज़ अ वेरी गुड सिंगर, जिन्नी तारीफ उन्नी घट। हर एक बंदे दा जिंदगी जीण दा एक तरीका वक्खरा हुंदा है। सो कई नूं तरीका पसंद ही आता, कई नूं पसंद आता है, पर नो डाउट कि सिंगिंग दे विच और खास तौर माता रानी दी लाइन दे विच जागरण दे विच मास्टर सलीम इज़ नंबर वन, उन्हों कोई बीट नहीं कर सकता। सो मैनू एक खबर आई, पता कि एक हैगा, मैं तुहानूं करतूतां दसदी हाँ, कुछ लोगों दीआं करतूतां। चंद्रकांत चड्डा चड्डे तू चड्डे चुड्डे ना पड़वा ली अपने, ओके चंद्रकांत, चंद्रकांत बढ़न की कोशिश ना कर। एक हैगा योगराज शर्मा पठानकोट तो, भाई योगराज हुण तो पंजाबी फिल्म वाला योगराज की एक्टिंग छड़ दे। दूजा हैगा देव अमित शर्मा, वाह क्या नाम रखे देव ते कम राक्षस वाले। सो ये तीन बंदे है, चंद्रकांत चड्डा, योगराज शर्मा, देव अमित शर्मा। इन्होंने मास्टर सलीम के उत्ते 280 कुछ सैक्शन लाया इन्होंने कि इन्हें साड़ी माता जी का साड़ी शेरां वाली माँ का अपमान किया। जिहड़ा बंदा शेरां वाली माँ के जागरण गा के अज इस मुकाम ते पहुंचे है वह कभी भी उस बारे अल्फाज कह ही नहीं सकता। इन्हें कोई सबूत नहीं है, इन्हें कोई वीडियो नहीं है, इन्होंने जाके जो केस पाता धर्म के नाम से भी साड़ी माता की बेअदबी की है। सो ये धर्म के ठेकेदार ने यह कहते भी जोड़े AC क्लास आ PC क्लास आ जोड़े शड्यूल कास्ट के लोग सिंगर है एक इन्होंने एक होर बंदा है वो इन्हों रिलेटिड नहीं है पर गल करता तो नाम है कन्हैया मित्तल। वो पता नहीं हरियाणा का कन्हैया मित्तल वो अचक लोगों कह रहा है कि जागरण लाइन के सिर्फ उच्ची श्रेणी के लोग जागरण करे सिंगर। जे कोई सिंगर मजहबी सिख आ कोई ACBC क्लास तो उठा या कोई मरासी है कहता भी वह गाँवगे नहीं, एका कर लो जी सारे, सिर्फ जोड़े जट सिंगर हो फिर जोड़े हिंदू ब्राह्मणा चो आ गए बाणिया चो भी जिन्हों का जात उच्ची होगी। सदके जाव कन्हैया मित्तल तेरे वर्गे चवल बंदे दे आ इंसान हो तुसी रब के दरबार से खड़ के माइक ते गल बोल रहे हो तुम तो परमात्मा भी कभी बख्शेगा नहीं। तो रही गल चंद्रकांत चड्डे दी, योगराज शर्मे दी, ते देवी देव अमित शर्मे दी। सो ए तीन ओ गंदे शख्स है जिहड़े जात धर्म करदे आ, जिहड़े जातां दे उत्ते दंगे फसाद करांदे आ ना भी फलाना छोटी जात दा असीं हिंदू बहुत उच्चे। ये तीन ओह शख्सियत है जिन्हां ने जात धर्म नाम ते समाज दे विच गंदक पाउणा है ते गंदगी फैलाउणी है। सो जे कोई बच्चा मरासियां दे घर पैदा हुंदा है, जे कोई बच्चा हरिजन मजहबियां दे घर पैदा हुंदा है, किसी भी छोटी घर च क्यों वह बच्चे नूं जीण दा अधिकार नहीं है या रब नूं पुछ के आउंदा मैं इस घर जाणा। हुण असीं इस जन्म जे असीं जिस परिवार च हो सकदा अगला जन्म साडा किसी होर जात च होवे। सो तुसीं खुद लोक अपनी शेरां वाली माँ की इन्नी बेअदबी करदे हो, इस चीज़ नाल मैं बचपन तो देख रही हूँ, मैं इस चीज़ में बिल्कुल एग्री नहीं करती। मैं दुख है हमेशा इस चीज़ का कि घरे लोग जागरण कराते दरबार का समान कैंटर से लद लेंदे है। और मैं कई बार कुछ सिखां नूं भी कमेंट करते देखे साढ़े पंजाब च, वह देखो कहिंदे इन्हां दी माता लद्दी जाती कैंटर उत्ते इन्हां दे भोलेनाथ। मैनू खून खुल जाता से सुन के क्योंकि मैं हर एक धर्म की रिस्पैक्ट करती हूँ, बट आई हैव नो चॉइस, मैं लड़ नहीं सकती क्योंकि अपनी जगह सही है। हुण कई कट्टर सिख है जिहड़े कुछ खालिस्तानी वह भी कह देंदे भी इन्हां दे शेरां वाली माता तो साडे गुरद्वारे झाड़ू मारदी सी। मैं उन्हां दे भी खिलाफ हाँ, मैं उन्हां दी भी लाहपा कीती आ कि नो साडे जिहड़े 10 गुरु आ पहले गुरु साडे कि सदा आए थे शेरां वाली माँ नूं तां असीं सदियां सदियां तो पूछते आ रहे हैं। भोलेनाथ जी की पूजा तो युगा युगा तो जो धरती बनी है चलती आ रही है। सो बड़ी शर्म की गल है तिना वास्ते भी इन्होंने मास्टर सलीम ते जाके कंप्लेंट की, ईवन कि कोई प्रूफ नहीं सी।
ਕਿਸੇ ਮੰਦਿਰ ਦੇ ਮਾਸਟਰਸ ਲੀਨ ਗਿਆ ਸੀ, ਕਿੱਥੇ ਗਏ ਸੀ ਆਹ ਚਿੰਤਪੁਰਨੀ ਮੰਦਿਰ 'ਚ ਮੱਥਾ ਟੇਕਣ। ਉੱਥੇ ਪੁਜਾਰੀ ਨੇ ਪੁੱਛਿਆ ਵੀ ਹੋਰ ਵੀ ਤੇਰਾ ਪਿਓ ਕਿੱਦਾਂ, ਵੀ ਬਾਬਾ ਮਰਾਸ਼ਾ ਬਾਰੇ ਪੁੱਛਿਆ। ਤਾਂ ਉਹਨੇ ਕਿਹਾ ਹਾਂਜੀ ਮੇਰਾ ਪਿਓ ਠੀਕ ਹੈ। ਜਸਟ ਨੋਰਮਲ ਟੋਕ ਹੋਈ ਆਪਸ ਵਿੱਚ। ਬਾਅਦ 'ਚ ਕਹਿਤਾ ਹਾਂਜੀ ਇਹਨੇ ਤਾਂ ਪੁਜਾਰੀ ਨੂੰ ਆਹ ਗੱਲ ਆਖੀ ਆ। ਗੱਲਾਂ ਦਾ ਵੀ ਕਦੇ ਕੋਈ ਸਬੂਤ ਹੁੰਦਾ, ਚੁਗਲੀਆਂ ਦਾ ਵੀ ਕਦੇ ਕੋਈ ਸਬੂਤ ਹੁੰਦਾ। ਸੋ ਬੜਾ ਸੌਖਾ ਹੁੰਦਾ ਜਿਹਦਾ ਬੰਦੇ ਦਾ ਨਾਮ ਹੁੰਦਾ ਨਾ ਸੰਸਾਰ ਵਿੱਚ, ਦੁਨੀਆਂ ਦੇ ਵਿੱਚ ਸਿੰਗਰ ਦਾ, ਕੋਈ ਸਿੰਗਰ ਹੋਵੇ, ਕੋਈ ਵੱਡੀ ਸੈਲੀਬ੍ਰਿਟੀ ਹੋਵੇ, ਉਹਦੇ 'ਤੇ ਕੇਸ ਪਾਉਣਾ, ਉਹਦੀ ਦੀ ਛੋਟੀ 'ਚ ਵੀ ਗੱਲ ਅਗਰ ਉਹਦੇ ਮੂੰਹ ਤੋਂ ਵੈਸੇ ਨੋਰਮਲ ਨਿਕਲੀ, ਉਹਦੀ ਗੱਲ ਨੂੰ ਮਰੋੜ ਤਰੋੜ ਕੇ ਸੋਸ਼ਲ ਮੀਡੀਆ 'ਤੇ ਪਾ ਕੇ ਉਹਨੂੰ ਜ਼ਲੀਲ ਕਰਨਾ। ਕਿਉਂਕਿ ਜੋ ਇਹ ਜੋ ਹੈ ਨਾਮ ਵਾਲਾ ਵਹੀ ਤੋਂ ਬਦਨਾਮ ਹੈ, ਮੇਰੇ ਅੰਗਨੇ ਮੇਂ ਜਨਾਬ ਆਪਕਾ ਕਿਆ ਕਾਮ ਹੈ। ਸੋ ਜੇ ਮੇਰਾ ਕੋਈ ਆਰਡਨਰੀ ਪਰਸਨ ਹੈ ਨਾ, ਕੁਛ ਗਲਤ ਬੋਲ ਦੂਗਾ ਤੇ ਮੰਦਰ 'ਚ ਕਿਸੇ ਨੇ ਧਿਆਨ ਨਹੀਂ ਦੇਣਾ, ਨਾ ਕਿਸੇ ਪੰਡਿਤ ਨੇ ਨਾ ਪੁਜਾਰੀ ਨੇ। ਜੈ ਸ਼੍ਰੀ ਰਾਮ ਜੀ। ਮੈਂ ਚੰਦਰਕਾਂਤ ਚੱਡਾ, ਮੁੱਖ ਬੁਲਾਰਾ ਪੰਜਾਬ, ਸ਼ਿਵ ਸੈਨਾ ਉਹਦੇ ਬਾਲਾ ਸਾਹਿਬ ਠਾਕਰੇ। ਜੋ ਬੀਤੇ ਦਿਨੋਂ ਇੱਕ ਵਿਵਾਦਿਤ ਟਿੱਪਣੀ ਮਾਸਟਰ ਸਲੀਮ ਗਾਇਕ ਵੱਲੋਂ ਡੇਰਾ ਨਕੋਦਰ ਵਿਖੇ ਇੱਕ ਸੂਫੀ ਮਹਿਫਲ ਦੇ ਵਿੱਚ ਮਾਤਾ ਚਿੰਤਪੁਰਨੀ ਦਰਬਾਰ ਦੇ ਬਾਰੇ ਕੀਤੀ ਗਈ, ਜਿਸ ਤੋਂ ਆਕਰੋਸ਼ਿਤ ਹੋ ਕੇ ਪੂਰੇ ਪੰਜਾਬ ਪੱਧਰ ਦਾ ਇੱਕ ਅੰਦੋਲਨ ਸ਼ਿਵ ਸੈਨਾ ਵੱਲੋਂ ਚਲਾਇਆ ਗਿਆ ਔਰ ਜਲੰਧਰ ਦਿਹਾਤੀ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਇੱਕ ਐਫ ਆਈ ਆਰ ਜਿਹੜੀ ਉਹ ਦਰਜ ਕੀਤੀ ਗਈ ਹੈ। ਜਿਹੜਾ ਸਾਰਾ ਮਸਲਾ ਜਿਹੜਾ ਮਾਣਯੋਗ ਜਲੰਧਰ ਦੇ ਅਦਾਲਤ ਦੇ ਵਿੱਚ ਵਿਚਾਰਧੀਨ ਹੈ, ਜਿਹਦੇ ਉੱਪਰ ਸ਼ਿਵ ਸੈਨਾ ਆਪਦਾ ਪੂਰਾ ਜਿਹੜਾ ਵਾ ਕਾਨੂੰਨੀ ਪ੍ਰਕਿਰਿਆ ਦੇ ਮੁਤਾਬਕ ਕੰਮ ਕਰ ਰਹੀ ਹੈ। ਲੇਕਿਨ ਮੈਂ ਸਮਝਦਾ ਕਿ ਐਸੀਆਂ ਸਨਾਤਨ ਵਿਰੋਧੀ ਗਤੀਵਿਧੀਆਂ ਨੂੰ ਠੱਲ ਪਾਉਣ ਦੇ ਲਈ ਜਦੋਂ ਵੀ ਸ਼ਿਵ ਸੈਨਿਕ ਪ੍ਰਿਆਸ ਕਰਦੇ ਆ ਜਾਂ ਹੋਰ ਵੀ ਸਨਾਤਨ ਧਰਮ ਪ੍ਰੇਮੀ ਪ੍ਰਿਆਸ ਕਰਦੇ ਆ, ਸਮਾਜ ਦੇ ਕਈ ਐਸੇ ਵਰਗ ਜਿਹੜੇ ਕਿ ਲਗਾਤਾਰ ਸਨਾਤਨੀਆਂ ਨੂੰ ਢਾਉਣ ਦਾ ਲਾਉਣ ਦਾ ਜਿਹੜਾ ਪ੍ਰਿਆਸ ਕਰਦੇ ਆਏ ਆ, ਇਸੇ ਤਰੀਕੇ ਨਾਲ ਇੱਕ ਵਿਦੇਸ਼ ਦੀ ਧਰਤੀ ਤੇ ਕੈਨੇਡਾ ਦੀ ਰਹਿਣ ਵਾਲੀ ਜਿਹੜੀ ਲੜਕੀ ਆ ਨੈਨਸੀ ਗਰੇਵਾਲ, ਜਿਹੜੀ ਮੈਨੂੰ ਲੱਗਦਾ ਵੀ ਸ਼ਾਇਦ ਉਹ ਵੀ ਕਿਸੇ ਗਾਇਕਾਰ ਆਪਣੇ ਆਪ ਨੂੰ ਕਹਿੰਦੀ ਜੇ ਉਹਦੀ ਪ੍ਰੋਫਾਈਲ ਤੇ ਮੈਂ ਪੜ੍ਹਿਆ, ਉਹਦੇ ਵੱਲੋਂ ਵੀ ਆਏ ਦਿਨ ਕੋਈ ਨਾ ਕੋਈ ਜਿਹੜੀ ਵੀਡੀਓ ਆ ਉਹ ਪਾਈ ਹੁੰਦੀ ਹੈ ਸੋਸ਼ਲ ਨੈਟਵਰਕ ਤੇ। ਬੀਤੇ ਦਿਨੀ ਉਹਨੇ ਵੀ ਇੱਕ ਵੀਡੀਓ ਜਿਹੜੀ ਹੈ ਮਾਸਟਰ ਸਲੀਮ ਪੱਕਰ ਨੂੰ ਲੈ ਕੇ ਆਪਦੇ ਸੋਸ਼ਲ ਨੈਟਵਰਕ ਤੇ ਪਾਈ, ਜਿਹਦੇ ਵਿੱਚ ਉਹਨੇ ਸ਼ਰੇਆਮ ਮੇਰੇ ਤੇ ਸਾਡੀ ਪਾਰਟੀ ਦੇ ਸੂਬਾ ਪ੍ਰਧਾਨ ਯੋਗਰਾਜ ਸ਼ਰਮਾ ਜੀ ਤੇ ਹੋਰ ਵੀ ਹਿੰਦੂ ਜਥੇਬੰਦੀਆਂ ਦੇ ਆਗੂਆਂ ਤੇ ਜਿਨ੍ਹਾਂ ਨੇ ਵੀ ਮਾਸਟਰ ਸਲੀਮ ਦਾ ਜਿਹੜਾ ਵਿਰੋਧ ਕੀਤਾ, ਉਹਨਾਂ ਦੇ ਖਿਲਾਫ ਐਸੀ ਭੱਦੀ ਸ਼ਬਦਾਵਲੀ ਦਾ ਪ੍ਰਯੋਗ ਕੀਤਾ ਗਿਆ, ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ, ਸਮਾਜ ਦੇ ਵਿੱਚ ਛਵੀ ਖਰਾਬ ਕਰਨ ਦਾ ਪ੍ਰਯਾਸ ਕੀਤਾ ਗਿਆ ਪਬਲਿਕ ਪਲੇਟਫਾਰਮ ਤੇ। ਔਰ ਮੈਨੂੰ ਕਿਤੇ ਨਾ ਕਿਤੇ ਲੱਗਦਾ ਇਸ ਸਾਰੇ ਵੀਡੀਓ ਦੇ ਐਪੀਸੋਡ ਦੇ ਵਿੱਚ ਕਿਤੇ ਨਾ ਕਿਤੇ ਮਾਸਟਰ ਸਲੀਮ ਦੀ ਭੂਮਿਕਾ ਜ਼ਰੂਰ ਹੈ। ਸੋ ਇਸ ਕਰਕੇ ਅੱਜ ਅਸੀਂ ਮਾਣਯੋਗ ਪੁਲਿਸ ਪ੍ਰਸ਼ਾਸਨ ਨੂੰ ਇੱਕ ਪ੍ਰੀ ਐਫ ਆਈ ਆਰ ਜਿਹੜੀ ਆ ਉਹ ਨੈਨਸੀ ਗਰੇਵਾਲ ਦੇ ਔਰ ਮਾਸਟਰ ਸਲੀਮ ਦੇ ਖਿਲਾਫ ਉਹ ਦਰਜ ਕਰਵਾਈ ਹੈ। ਸਾਨੂੰ ਲੱਗਦਾ ਕਿ ਬਹੁਤ ਜਲਦ ਇਸ ਮਾਮਲੇ ਦੇ ਵਿੱਚ ਵੀ ਸਾਨੂੰ ਇਨਸਾਫ਼ ਮਿਲੂਗਾ, ਕੋਈ ਵੀ ਐਸੀ ਹਰਕਤ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ, ਕਾਨੂੰਨ ਦੇ ਮੁਤਾਬਕ ਬਿਲਕੁਲ ਕਾਰਵਾਈ ਕਰਕੇ ਅਸੀਂ ਇਹਨਾਂ ਲੋਕਾਂ ਦੀ ਨਕੇਲ ਕਸਾਂਗੇ। ਕਿਉਂਕਿ ਜਦੋਂ ਵੀ ਸਨਾਤਨ ਦੇ ਉੱਤੇ ਕੋਈ ਪ੍ਰਹਾਰ ਹੁੰਦਾ ਕੋਈ ਨਾ ਕੋਈ ਐਸੀਆਂ ਤਾਕਤਾਵਾਂ ਸਾਡੇ ਸਨਾਤਨ ਧਰਮ ਪ੍ਰੇਮੀਆਂ ਨੂੰ ਢਾਹ ਲਾਉਣ ਦਾ ਪ੍ਰਯਾਸ ਕਰਦੀਆਂ। ਅੱਜ ਮੇਰੇ ਉੱਤੇ ਸਾਡੇ ਪਾਰਟੀ ਦੇ ਸੂਬਾ ਪ੍ਰਧਾਨ ਸ਼੍ਰੀ ਯੋਗਰਾਜ ਸ਼ਰਮਾ ਜੀ ਉੱਤੇ ਤੇ ਹੋਰ ਵੀ ਜਿਹੜੇ ਸਾਡੇ ਨਾਲ ਸਹਿਯੋਗੀ ਸੰਗਠਨ ਸੀਗੇ ਉਹਨਾਂ ਦੇ ਆਗੂਆਂ ਉੱਤੇ ਕੋਈ ਟਿੱਪਣੀਆਂ ਕੀਤੀਆਂ ਗਈਆਂ, ਉਹਦੀ ਤਮਾਮ ਵੀਡੀਓ ਉਹਦਾ ਪੂਰਾ ਐਵੀਡੈਂਸ ਜਿਹੜਾ ਵਾ ਉਹ ਮਾਣਯੋਗ ਪੁਲਿਸ ਪ੍ਰਸ਼ਾਸਨ ਨੂੰ ਦੇ ਦਿੱਤਾ ਗਿਆ ਵਾ, ਜਿਹੜਾ ਕਿ ਆ ਤੁਹਾਨੂੰ ਮੈਂ ਦਿਖਾ ਸਕਦਾ ਵੀ ਇਹ ਜਿਹੜੀ ਮਾਣਯੋਗ ਪੁਲਿਸ ਪ੍ਰਸ਼ਾਸਨ ਨੂੰ ਅੱਜ ਲੁਧਿਆਣੇ ਦੇ ਮਾਣਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਜਿਹੜੀ ਇੱਕ ਸ਼ਿਕਾਇਤ ਆ ਉਹ ਦਰਜ ਕਰਵਾਈ ਗਈ ਹੈ। ਜਿਹੜਾ ਨੈਨਸੀ ਗਰੇਵਾਲ ਔਰ ਮਾਸਟਰ ਸਲੀਮ ਗਾਇਕਾਰ ਦੇ ਖਿਲਾਫ ਵੀ ਇਹਨਾਂ ਦੀ ਸਾਜ਼ਿਸ਼ ਦੇ ਮੁਤਾਬਕ ਔਰ ਜਿਹੜਾ ਆ ਤੁਸੀਂ ਦੇਖ ਸਕਦੇ ਹੋ ਕਿ ਦੋਵਾਂ ਦਾ ਨਾਮ ਜਿਹੜਾ ਉਹ ਪੁਲਿਸ ਦੇ ਰਿਕਾਰਡ 'ਚ ਪ੍ਰੀ ਐਫ ਆਈ ਆਰ ਦੇ ਰੂਪ 'ਚ ਦਰਜ ਹੋਇਆ ਤੇ ਬਹੁਤ ਜਲਦ ਜਿਹੜੀ ਬਣਦੀ ਕਾਨੂੰਨੀ ਸਖ਼ਤ ਤੋਂ ਸਖ਼ਤ ਕਾਰਵਾਈ ਆ ਉਹ ਕਰਵਾਉਣ ਦੇ ਲਈ ਜੇ ਸ਼ਿਵ ਸੈਨਾ ਨੂੰ ਫਿਰ ਕੋਈ ਸੰਘਰਸ਼ ਕਰਨਾ ਪਿਆ ਉਹ ਵੀ ਕਰਾਂਗੇ। ਲੇਕਿਨ ਸਾਨੂੰ ਵਿਸ਼ਵਾਸ ਹੈ ਕਿ ਮਾਣਯੋਗ ਪੁਲਿਸ ਪ੍ਰਸ਼ਾਸਨ ਸਾਡੀ ਪੀੜਾਂ ਨੂੰ ਸਮਝਦੇ ਹੋਏ ਇਹਨਾਂ ਲੋਕਾਂ ਨੂੰ ਨਕੇਲ ਕਸਣ ਦੇ ਲਈ ਪਰਚਾ ਦਰਜ ਕਰੇਗਾ, ਕਾਨੂੰਨੀ ਕਾਰਵਾਈ ਜਿਹੜੀ ਬਣਦੀ ਆ ਉਹ ਕਰੇਗਾ, ਜਿਹੜੇ ਅਫੈਂਸ ਆ ਜਿਹੜੇ ਇਹਦੇ 'ਚ ਲਗਾਏ ਗਏ ਆ ਉਹ ਜਿਹੜਾ ਇਹਦੇ 'ਚ ਹਰਾਸਮੈਂਟ ਜਿਹੜਾ ਰਿਲੀਜੀਅਸ ਸਟੇਟਮੈਂਟ ਜਿਹੜੀ ਲੋਕਾਂ ਦੀਆਂ ਭਾਵਨਾਵਾਂ ਨੂੰ ਫੇਸ ਪਹੁੰਚਾਉਣ ਦਾ ਕੰਮ ਕੀਤਾ ਗਿਆ, ਸਾਡੀਆਂ ਜਿਹੜੀਆਂ ਸਮਾਜਿਕ ਛਵੀ ਆ ਉਹ ਲੋਕਾਂ ਦੇ ਅੱਗੇ ਖਰਾਬ ਕਰਨ ਦਾ ਪ੍ਰਯਾਸ ਕੀਤਾ ਗਿਆ, ਅਸੀਂ ਧਮਕੀਆਂ ਦਿੱਤੀਆਂ ਗਈਆਂ ਭੱਦੀ ਸ਼ਬਦਾਵਲੀ, ਕਿਉਂਕਿ ਅਸੀਂ ਪਰਿਵਾਰਾਂ ਵਾਲੇ ਵੀ ਆ ਸਮਾਜਿਕ ਖੇਤਰ 'ਚ ਵਿਚਰਦੇ ਆ, ਐਸੀ ਸ਼ਬਦਾਵਲੀ ਬਿਲਕੁਲ ਜਿਹੜੀ ਆ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਬਣਦੀ ਕਾਰਵਾਈ ਕਰਾਉਣ ਤੱਕ ਕੋਈ ਵੀ ਸੰਘਰਸ਼ ਰੀਕਣਾ ਪਿਆ ਕਰਾਂਗੇ। ਔਰ ਇੱਕ ਵਾਰ ਫਿਰ ਮੈਂ ਮਾਣਯੋਗ ਪੁਲਿਸ ਪ੍ਰਸ਼ਾਸਨ ਤੋਂ ਬੇਨਤੀ ਕਰਦਾ, ਕੰਪਲੇਂਟ 'ਚ ਵੀ ਬੇਨਤੀ ਕੀਤੀ ਹੈ ਕਿ ਮਾਸਟਰ ਸਲੀਮ ਦੀ ਇਹਦੇ ਵਿੱਚ ਕੀ ਭੂਮਿਕਾ ਉਹਦੀ ਪੂਰਨ ਤੌਰ ਤੇ ਜਾਂਚ ਹੋਣੀ ਚਾਹੀਦੀ ਹੈ। ਇਹਦੇ ਕਰੀਬੀਆਂ ਦੀ ਨੈਨਸੀ ਗਰੇਵਾਲ ਕਿਉਂਕਿ ਇਹਦੀ ਮਿਊਜ਼ਿਕ ਇੰਡਸਟਰੀ ਤੋਂ ਬਿਲੋਂਗ ਕਰਦੀ ਹੈ, ਆਪਸ 'ਚ ਕੀ ਇਹਨਾਂ ਦੀ ਅਟੈਚਮੈਂਟ ਹੈ ਇਹ, ਕਿਉਂਕਿ ਜੋ ਲੱਗਦਾ ਸਾਨੂੰ ਇਹ ਸਾਜ਼ਿਸ਼ਣ, ਕਿਉਂਕਿ ਮੈਂ ਨਾ ਅੱਜ ਤੱਕ ਨੈਨਸੀ ਗਰੇਵਾਲ ਨੂੰ ਮਿਲਿਆ, ਨਾ ਮੇਰਾ ਕੋਈ ਉਹਦੇ ਨਾਲ ਵਾਕਫੀ ਦਾ ਨਾ ਕੋਈ ਲੈਣ ਦੇਣ ਹੈ, ਨਾ ਹੀ ਕਦੇ ਮੈਂ ਫੋਲੋ ਕੀਤਾ।
लेकिन इस मैटर के उत्ते उन्हें जान बुझ के कोई सोचे समझे षड्यंत्र के तहत एक साजिश साडे खिलाफत वास्ते एक वीडियो जारी की है जिसे उत्ते बनती कार्रवाई कराने तक जो सानू मान योग अदालत का भी रस्ता अपनाना पाया वह भी अपनावांगे लेकिन बिल्कुल भी यह जी हरकतों बर्दाश्त नहीं किया जाएगा।